ਤੁਸੀਂ ਦੇਖ ਰਹੇ ਹੋ ਝਾਂਜਰ ਤੇ ਐਨਆਰਆਈ ਨਿਊਜ਼ ਲੋ ਪੇਸ਼ ਨੇ ਅੱਜ ਦੇ ਬੁਲੇਟਿਨ। ਆਰਸੀਐਮਪੀ ਔਨ ਕਾਰਬਨ ਟੈਕਸ ਚਿਗਨਾਟੋ ਇਸਤਮਸ ਦੇ ਭਵਿੱਖ ਨੂੰ ਲੈ ਕੇ ਟਰੂਡੋ ਆਸਵੰਦ। ਜੇ ਕੈਨੇਡਾ ਨੂੰ ਨਿਊ ਕਮਰਸ ਦੀ ਹੋਰ ਲੋੜ। ਕਾਰ ਡ੍ਰੈਗਿੰਗ ਵਿੱਚ ਜ਼ਖਮੀ ਹੋਏ ਪੰਜਾਬੀ ਮੁੰਡੇ ਦੀ ਹੋਈ ਮੌਤ। ਪੀਐਮ ਮੋਦੀ ਦੀ ਫੇਰੀ ਤੋਂ ਬਾਅਦ ਅਮਰੀਕਾ ਨੇ ਤਸਕਰੀ ਜ਼ਰੀਏ ਵਿਦੇਸ਼ ਪਹੁੰਚਿਆ 105 ਕਲਾਕ੍ਰਿਤੀਆਂ ਕੀਤੀਆਂ ਵਾਪਸ। ਬਾਈਡਨ ਨੇ ਭਾਰਤੀ ਅਮਰੀਕੀ ਸ਼ਾਮਿਨੀ ਸਿੰਘ ਨੂੰ ਰਾਸ਼ਟਰਪਤੀ ਦੀ ਐਕਸਪਰਟ ਕੌਂਸਲ ਵਜੋਂ ਕੀਤਾ ਨਿਯੁਕਤ। ਪ੍ਰੀਤ ਗਿੱਲ ਤੇ ਸਕਾਟਿਸ਼ ਲੇਬਰ ਪ੍ਰਮੁੱਖ ਅੰਸ ਸਰਵਰ ਵੱਲੋਂ ਸਿੱਖ ਭਾਈਚਾਰੇ ਨਾਲ ਸੰਵਾਦ। ਗਾਇਕ ਇੰਦਰਜੀਤ ਨਿੱਕੂ ਨੇ ਗੁਰੂ ਘਰ ਜਾ ਕੇ ਲੋਕਾਂ ਤੋਂ ਮੰਗੀ ਮੁਆਫ਼ੀ। ਬੰਗਲਾਦੇਸ਼ ਵਰਸਿਸ ਇੰਡੀਆ ਸੀਰੀਜ਼ ਬਚਾਉਣ ਉਤਰੇਗੀ ਭਾਰਤੀ ਮਹਿਲਾ ਟੀਮ, ਬੈਟਸਮੈਨ ਤੋਂ ਬਿਹਤਰ ਪ੍ਰਦਰਸ਼ਨ ਦੀ ਉਮੀਦ। ਤੁਸੀਂ ਦੇਖ ਰਹੇ ਹੋ ਝਾਂਜਰ ਤੇ ਐਨਆਰਆਈ ਨਿਊਜ਼ ਲੋ ਪੇਸ਼ ਨੇ ਖਬਰਾਂ ਵਿਸਥਾਰ ਦੇ ਨਾਲ। ਆਰਸੀਐਮਪੀ ਔਨ ਕਾਰਬਨ ਟੈਕਸ ਚਿਗਨਾਟੋ ਇਸਤਮਸ ਦੇ ਭਵਿੱਖ ਨੂੰ ਲੈ ਕੇ ਟਰੂਡੋ ਆਸ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਸੋਮਵਾਰ ਨੂੰ ਦਿੱਤੀ ਗਈ ਇੱਕ ਇੰਟਰਵਿਊ ਵਿੱਚ ਕਾਰਬਨ ਟੈਕਸ ਆਰਸੀਐਮਪੀ ਦੇ ਭਵਿੱਖ ਤੇ ਫੈਡਰਲ ਸਰਕਾਰ ਅਤੇ ਐਟਲਾਂਟਿਕ ਪ੍ਰੀਮੀਅਰਸ ਦਰਮਿਆਨ ਸੰਬੰਧਾਂ ਬਾਰੇ ਚਰਚਾ ਕੀਤੀ ਗਈ। ਸੀਸੀਟੀਵੀ ਐਟਲਾਂਟਿਕ ਪ੍ਰੀਮੀਅਰਸ ਦੇ ਟੋਡ ਬੈਟਿਸ ਨੂੰ ਦਿੱਤੀ ਇੰਟਰਵਿਊ ਵਿੱਚ ਗੱਲ ਕਰਦਿਆਂ ਟਰੂਡੋ ਨੇ ਆਖਿਆ ਕਿ 1 ਜੁਲਾਈ ਤੋਂ ਐਟਲਾਂਟਿਕ ਕੈਨੇਡਾ ਦੇ ਪ੍ਰਭਾਵੀ ਹੋਏ ਫੈਡਰਲ ਕਾਰਬਨ ਪ੍ਰਾਈਜ਼ਿੰਗ ਪ੍ਰੋਗਰਾਮ ਲਈ ਫੈਡਰਲ ਸਰਕਾਰ ਨੂੰ ਕਾਫੀ ਨੁਕਤਾਚੀਨੀ ਦਾ ਸਾਹਮਣਾ ਕਰਨਾ ਪਿਆ। ਪ੍ਰੋਵਿੰਸ ਵੱਲੋਂ ਆਪਣੇ ਪੱਧਰ ਉੱਤੇ ਫੈਡਰਲ ਕਾਰਬਨ ਪ੍ਰਾਈਜ਼ਿੰਗ ਪ੍ਰੋਗਰਾਮ ਲਾਗੂ ਨਾ ਕੀਤੇ ਜਾਣ ਕਾਰਨ ਫੈਡਰਲ ਸਰਕਾਰ ਨੂੰ ਇਹ ਕਦਮ ਚੁੱਕਣਾ ਪਿਆ, ਜਿਸ ਕਾਰਨ ਗੈਸ ਦੀਆਂ ਕੀਮਤਾਂ ਵਿੱਚ ਵਾਧਾ ਹੋ ਰਿਹਾ ਹੈ। ਕੁਝ ਐਟਲਾਂਟਿਕ ਕੈਨੇਡੀਅਨ ਹੈਰਾਨ ਹਨ ਕਿ ਕਲੀਨ ਫਿਊਲ ਰੈਗੂਲੇਸ਼ਨਸ ਨਾਲ ਜਾਰੀ ਵਾਧੂ ਕੀਮਤ ਲਈ ਕਿ ਉਹਨਾਂ ਦੀ ਕਲਾਈਮੇਟ ਐਕਸ਼ਨ ਇਨਸੈਂਟਿਵ ਪੇਮੈਂਟ ਵਾਰਾ ਖਾ ਪਾਵੇਗੀ ਜਾਂ ਨਹੀਂ। ਜ਼ਿਕਰਯੋਗ ਹੈ ਕਿ ਪਿਛਲੇ ਕਈ ਹਫ਼ਤੇ ਐਟਲਾਂਟਿਕ ਪ੍ਰੀਮੀਅਰਸ ਵੱਲੋਂ ਕਾਰਬਨ ਵਿਰੋਧੀ ਟੈਕਸ ਕੰਪੇਨ ਚਲਾਉਣ ਵਿੱਚ ਹੀ ਬਿਤਾਏ ਗਏ ਹਨ। ਨੋਵਾ ਸਕੋਟੀਆ ਦੀ ਪ੍ਰੀਮੀਅਰ ਟਿਮ ਹੌਸਟਨ ਵੱਲੋਂ ਟਰੂਡੋ ਨੂੰ ਪ੍ਰੀਮੀਅਰ ਨਾਲ ਬੈਠ ਕੇ ਕਾਰਬਨ ਦੀਆਂ ਕੀਮਤਾਂ ਬਾਰੇ ਚਰਚਾ ਕਰਦਾ ਦਾ ਸੱਦਾ ਵੀ ਦਿੱਤਾ ਗਿਆ। ਲਓ ਵੱਧਦੇ ਹਾਂ ਅਗਲੀ ਖਬਰ। ਅਜੇ ਕੈਨੇਡਾ ਨੂੰ ਨਿਊ ਕਮਰਸ ਦੀ ਹੈ ਹੋਰ ਲੋੜ। ਇੱਕ ਪਾਸੇ ਜਿੱਥੇ ਫੈਡਰਲ ਸਰਕਾਰ ਵੱਲੋਂ ਇਮੀਗ੍ਰੈਂਟਸ ਨੂੰ ਦਿਲ ਖੋਲ੍ਹ ਕੇ ਕੈਨੇਡਾ ਸੱਦਣ ਦੀ ਨਿਖੋਦੀ ਕੀਤੀ ਜਾ ਰਹੀ ਹੈ, ਉੱਥੇ ਹੀ ਇੱਕ ਨਵੀਂ ਰਿਪੋਰਟ ਅਨੁਸਾਰ ਦੇਸ਼ ਦੀ ਏਜ ਡਰੋਅਰ ਹੋ ਰਹੀ ਆਬਾਦੀ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਅਜੇ ਵੀ ਹੋਰ ਨਿਊ ਕਮਰਸ ਨੂੰ ਸੱਦਣ ਦੀ ਹੋਰ ਲੋੜ ਉੱਤੇ ਜ਼ੋਰ ਦਿੱਤਾ ਗਿਆ ਹੈ। ਸੋਮਵਾਰ ਨੂੰ ਜਾਰੀ ਕੀਤੀ ਗਈ ਨਵੀਂ ਰਿਪੋਰਟ ਵਿੱਚ ਇਹ ਦੱਸਿਆ ਗਿਆ ਕਿ ਏਜ ਡਰੋਵਰ ਹੋ ਚੁੱਕੇ ਕੈਨੇਡੀਅਨਸ ਦੇ ਅਨੁਪਾਤ ਨੂੰ ਮੇਨਟੇਨ ਕਰਨ ਲਈ ਵਰਕਿੰਗ ਏ ਦੇ ਕੈਨੇਡੀਅਨਸ ਦੀ ਆਬਾਦੀ ਕਿੰਨੀ ਹੋਣੀ ਚਾਹੀਦੀ ਹੈ। ਇਸ ਵਿੱਚ 15 ਤੋਂ 64 ਸਾਲ ਦਰਮਿਆਨ ਉਮਰ ਅਤੇ 65 ਸਾਲ ਤੋਂ ਉੱਪਰ ਦੀ ਉਮਰ ਵਾਲਿਆਂ ਦਾ ਵੇਰਵਾ ਜਾਰੀ ਕੀਤਾ ਗਿਆ। ਇਹਨਾਂ ਦਾ ਕੋਪਰੇਟਿਵ ਅਧਿਐਨ ਕੀਤਾ ਗਿਆ ਹੈ। ਇਸ ਰਿਪੋਰਟ ਵਿੱਚ ਆਖਿਆ ਗਿਆ ਹੈ ਕਿ ਵਰਕਿੰਗ ਏਜ ਦੀ ਆਬਾਦੀ ਨੂੰ 2.2% ਦੇ ਹਿਸਾਬ ਨਾਲ ਹਰ ਸਾਲ ਵਧਾਏ ਜਾਣ ਦੀ ਲੋੜ ਹੈ। ਇਸ ਨਾਲ ਹੀ 2040 ਤੱਕ ਓਨੀ ਆਬਾਦੀ ਮੇਨਟੇਨ ਰੱਖੀ ਜਾ ਸਕੇਗੀ। ਲੋ ਵੱਧਦੇ ਹਾਂ ਅਗਲੀ ਖਬਰ। ਕਾਰ ਜੈਕਿੰਗ ਵਿੱਚ ਜ਼ਖਮੀ ਹੋਏ ਪੰਜਾਬੀ ਮੁੰਡੇ ਦੀ ਹੋਈ ਮੌਤ। 24 ਸਾਲਾਂ ਫੂਡ ਡਿਲੀਵਰੀ ਡਰਾਈਵਰ ਜੋ ਕਿ ਪਿਛਲੇ ਹਫ਼ਤੇ ਮਿਸਿਸਾਗਾ ਵਿੱਚ ਹਿੰਸਕ ਕਾਰ ਜੈਕਿੰਗ ਦਾ ਸ਼ਿਕਾਰ ਹੋਇਆ ਸੀ, ਦੀ ਸੋਮਵਾਰ ਨੂੰ ਹਸਪਤਾਲ ਵਿੱਚ ਮੌਤ ਹੋ ਗਈ। ਉਸ ਦੀ ਪਛਾਣ ਬ੍ਰੈਮਟਨ ਦੇ ਪੰਜਾਬੀ ਮੂਲ ਦੇ ਗੁਰਵਿੰਦਰ ਨੱਟ ਵਜੋਂ ਹੋਈ ਹੈ। ਇਹ ਜਾਣਕਾਰੀ ਪੀਲ ਰੀਜਨਲ ਪੁਲਿਸ ਨੇ ਦਿੱਤੀ। ਗੁਰਵਿੰਦਰ 9 ਜੁਲਾਈ ਨੂੰ ਕ੍ਰੈਡਿਟ ਵਿਊ ਰੋਡ ਐਟ ਬ੍ਰਿਟੇਨੀਆ ਰੋਡ ਇਲਾਕੇ ਵਿੱਚ ਰਾਤੀ 2:10 ਵਜੇ ਕੰਮ ਕਰ ਰਿਹਾ ਸੀ, ਜਦੋਂ ਉਹ ਔਨਲਾਈਨ ਆਰਡਰ ਡਿਲੀਵਰਡ ਕਰਨ ਲਈ ਇੱਕ ਪਤੇ
ਪਹੁੰਚਿਆ। ਜਾਣਕਾਰੀ ਨੇ ਦੱਸਿਆ ਕਿ ਇਸ ਦੌਰਾਨ ਕੁਝ ਵਿਅਕਤੀਆਂ ਵੱਲੋਂ ਉਸ ਤੋਂ ਗੱਡੀ ਖੋਹਣ ਦਾ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਗੁਰਵਿੰਦਰ ਅਤੇ ਮਾਸ਼ਕੂਕਾ ਦਰਮਿਆਨ ਲੜਾਈ ਵੀ ਹੋਈ। ਉਸ ਨੂੰ ਬੁਰੀ ਤਰ੍ਹਾਂ ਜ਼ਖਮੀ ਕਰਨ ਤੋਂ ਬਾਅਦ ਮਾਸ਼ਕੂਕਾ ਦਾ ਟੋਲਾ ਉਸ ਦੀ ਗੱਡੀ ਲੈ ਕੇ ਮੌਕੇ 'ਤੇ ਫਰਾਰ ਹੋ ਗਿਆ। ਬਾਅਦ ਵਿੱਚ ਗੁਰਵਿੰਦਰ ਸਿੰਘ ਨੂੰ ਲੋਕਲ ਟਰਮਾ ਸੈਂਟਰ ਪਹੁੰਚਾਇਆ ਗਿਆ, ਜਿੱਥੇ ਜ਼ਖਮਾਂ ਦੀ ਤਾਬ ਨੂੰ ਸਹਾਰਦਿਆਂ ਹੋਇਆਂ ਸੋਮਵਾਰ ਨੂੰ ਉਸ ਦੀ ਮੌਤ ਹੋ ਗਈ। ਪੁਲਿਸ ਨੇ ਦੱਸਿਆ ਕਿ ਗੁਰਵਿੰਦਰ ਸਿੰਘ ਗੱਡੀ ਬਾਅਦ ਵਿੱਚ ਓਲਡ ਡੈਰੀ ਰੋਡ ਇਨ ਮਿਸਿਸਾਗਾ ਉੱਤੇ ਖੜ੍ਹੀ ਮਿਲੀ। ਮਾਸ਼ਕੂਕਾਂ ਬਾਰੇ ਅਜੇ ਕੋਈ ਵੀ ਜਾਣਕਾਰੀ ਹਾਸਲ ਨਹੀਂ ਹੋਈ ਹੈ। ਲੋ ਵੱਧਦੇ ਹਾਂ ਅਗਲੀ ਖਬਰ 'ਤੇ। ਕਿਡਨੈਪਿੰਗ ਲਈ 4 ਵਿਅਕਤੀਆਂ ਨੂੰ ਕੀਤਾ ਗਿਆ ਗ੍ਰਿਫਤਾਰ। ਡਾਊਨਟਾਊਨ ਟੋਰੋਂਟੋ ਵਿੱਚ ਪਿਛਲੇ ਸਾਲ ਹੋਏ ਕਿਡਨੈਪਿੰਗ ਦੇ ਸੰਬੰਧ ਵਿੱਚ 4 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਮਾਸ਼ਕੂਕਾਂ ਵੱਲੋਂ ਕਿਡਨੈਪਿੰਗ ਦੇ ਬਦਲੇ ਵਿੱਚ ਫਿਰਤੀ ਦੀ ਵੱਡੀ ਰਕਮ ਮੰਗੀ ਗਈ ਹੈ ਅਤੇ ਪਰਿਵਾਰ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਹਨ। 5 ਦਸੰਬਰ 2022 ਨੂੰ ਟੋਰੋਂਟੋ ਪੁਲਿਸ ਨੂੰ ਸਿਟੀ ਦੇ ਡਾਊਨਟਾਊਨ 'ਤੇ ਇੱਕ ਵਿਅਕਤੀ ਦੀ ਲਾਪਤਾ ਹੋਣ ਦੀ ਖਬਰ ਮਿਲੀ। ਇਹ ਦੋਸ਼ ਲਾਇਆ ਗਿਆ ਕਿ ਅਗਵਾ ਕੀਤੇ ਵਿਅਕਤੀ ਨੂੰ ਮਾਸ਼ਕੂਕਾਂ ਵੱਲੋਂ ਗੱਡੀ ਵੱਲੋਂ ਭਰਮਾ ਕੇ ਲਿਆਂਦਾ ਗਿਆ ਅਤੇ ਉਸ ਨੂੰ ਗੱਡੀ ਵਿੱਚ ਬਿਠਾਉਣ ਤੋਂ ਬਾਅਦ 2 ਵਿਅਕਤੀਆਂ ਨੇ ਉਸ ਉੱਤੇ ਹਥਿਆਰ ਟਾਂ ਦਿੱਤੇ। ਇਹ ਕਿਡਨੈਪਿੰਗ ਕਿਸ ਥਾਂ 'ਤੇ ਹੋਈ ਉਸ ਬਾਰੇ ਲੋਕਲ ਅਧਿਕਾਰੀਆਂ ਵੱਲੋਂ ਤਫਸੀਲ ਨਾਲ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਪੁਲਿਸ ਨੇ ਆਖਿਆ ਕਿ ਉਸ ਵਿਅਕਤੀ ਨੂੰ 3 ਦਿਨ ਤੱਕ ਬੰਦੀ ਬਣਾ ਕੇ ਰੱਖਿਆ ਗਿਆ ਅਤੇ ਉਸ ਨੂੰ ਕਈ ਥਾਵਾਂ ਉੱਤੇ ਲਿਜਾਇਆ ਗਿਆ। 2 'ਤੇ ਵਾਰੀ ਵਾਰੀ ਉਸ ਉੱਤੇ ਹਮਲਾ ਵੀ ਕੀਤਾ ਗਿਆ। ਹਥਿਆਰ ਵੀ ਚਲਾਏ ਗਿਆ ਪਰ ਇਹ ਸਾਫ਼ ਨਹੀਂ ਹੋ ਸਕਿਆ ਕਿ ਗੋਲੀ ਅਗਵਾ ਕੀਤੀ ਕਿਤੇ ਵਿਅਕਤੀ ਨੂੰ ਲੱਗੀ ਜਾਂ ਨਹੀਂ। ਇਹ ਵੀ ਦੱਸਿਆ ਗਿਆ ਕਿ ਬਾਅਦ ਵਿੱਚ ਮਾਸ਼ਕੂਕਾਂ ਨੇ ਅਗਵਾ ਕੀਤੇ ਸ਼ਖਸ ਨੂੰ ਡਾਊਨਟਾਊਨ ਟੋਰੋਂਟੋ ਵਿੱਚ ਛੱਡ ਦਿੱਤਾ ਅਤੇ ਉਸ ਦੀ ਰਿਹਾਈ ਬਦਲੇ ਕੈਨੇਡੀਅਨ ਕਰੰਸੀ ਵਿੱਚ ਫਿਰੰਤੀ ਮੰਗੀ ਗਈ। ਲੋ ਵੱਧਦੇ ਹਾਂ ਅਗਲੀ ਖਬਰ 'ਤੇ। ਪੀਐਮ ਮੋਦੀ ਦੀ ਫੇਰੀ ਤੋਂ ਬਾਅਦ ਅਮਰੀਕਾ ਨੇ ਤਸਕਰੀ ਜ਼ਰੀਏ ਵਿਦੇਸ਼ ਪਹੁੰਚੀਆਂ 105 ਕਲਾਕ੍ਰਿਤੀਆਂ ਕੀਤੀਆਂ ਵਾਪਸ। ਅਮਰੀਕਾ ਵਿੱਚ ਭਾਰਤ ਦੇ ਰਾਜਦੂਤ ਤਰਨਜੀਤ ਸਿੰਘ ਸੰਧੂ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਵਾਸ਼ਿੰਗਟਨ ਫੇਰੀ ਤੋਂ ਬਾਅਦ ਅਮਰੀਕਾ ਸਰਕਾਰ ਨੇ ਭਾਰਤ ਨੂੰ ਪ੍ਰਾਚੀਨ ਅਤੇ ਇਤਿਹਾਸਿਕ ਮੂਰਤੀਆਂ ਅਤੇ ਕਲਾ ਸੰਗ੍ਰਹਿ ਵਾਪਸ ਭੇਜੀਆਂ ਹਨ। ਭਾਰਤੀ ਰਾਜਦੂਤ ਸੰਧੂ ਨੇ ਇੱਥੇ ਭਾਰਤ ਦੇ ਕੌਂਸੂਲੇਟ ਜਨਰਲ ਵਿੱਚ ਇਹ ਸਮਾਰੋਹ ਵਿੱਚ ਕਿਹਾ ਕਿ ਸਾਡੇ ਲਈ ਇਹ ਸਿਰਫ ਕਲਾ ਨਹੀਂ ਹੈ ਸਗੋਂ ਸਾਡੀ ਵਿਰਾਸਤ ਸੱਭਿਆਚਾਰ ਅਤੇ ਧਰਮ ਦਾ ਹਿੱਸਾ ਹੈ। ਇਸ ਲਈ ਜਦੋਂ ਇਹ ਗੁਆਚਿਆ ਹੋਇਆ ਵਿਰਸਾ ਘਰ ਪਰਤਦਾ ਹੈ ਤਾਂ ਸਾਨੂੰ ਖੁਸ਼ੀ ਹੁੰਦੀ ਹੈ। ਇਹ ਕਲਾ ਸੰਗ੍ਰਹਿ ਭਾਰਤ ਦੀ ਅਮਾਨਤ ਹੈ ਅਤੇ ਇਹ ਭਾਰਤ ਵਿੱਚ ਹੀ ਹੋਣੀ ਚਾਹੀਦੀ ਹੈ। ਦੱਸ ਦਈਏ ਕਿ ਭਾਰਤ ਵਿੱਚ 105 ਪ੍ਰਾਚੀਨ ਅਤੇ ਇਤਿਹਾਸਿਕ ਮੂਰਤੀਆਂ ਨੂੰ ਅਮਰੀਕਾ ਨੇ ਭਾਰਤ ਨੂੰ ਸੌਂਪ ਦਿੱਤਾ ਹੈ। ਇਹ ਮੂਰਤੀਆਂ 2 ਅਤੇ 3 ਸਦੀ ਤੋਂ ਲੈ ਕੇ 18 ਅਤੇ 19 ਸਦੀ ਦੀਆਂ ਹਨ। ਇਸ ਤੋਂ ਪਹਿਲਾਂ ਅਮਰੀਕਾ ਰਾਜਦੂਤ ਐਰਿਕ ਗਾਰਸਿਟੀ ਨੇ ਕਿਹਾ ਸੀ ਕਿ ਅਸੀਂ ਕਲਾ ਸੰਗ੍ਰਹਿ ਭਾਰਤ ਨੂੰ ਵਾਪਸ ਕਰਨ ਦੀ ਦਿਸ਼ਾ ਵਿੱਚ ਕੰਮ ਕਰ ਰਹੇ ਹਾਂ। ਕਈ ਵਾਰ ਭਾਰਤੀਆਂ ਤੋਂ ਕਲਾਕ੍ਰਿਤੀਆਂ ਚੋਰੀ ਹੋ ਕੇ ਜਾਂ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਜਾਂ ਦੁਨੀਆ ਦੇ ਹੋਰ ਦੇਸ਼ਾਂ ਵਿੱਚ ਪਹੁੰਚ ਜਾਂਦੀਆਂ ਹਨ। ਲੋ ਵੱਧਦੇ ਹਾਂ ਅਗਲੀ ਖਬਰ 'ਤੇ। ਬਾਈਡਨ ਨੇ ਭਾਰਤੀ ਅਮਰੀਕੀ ਸ਼ਮੀਨੀ ਸਿੰਘ ਨੂੰ ਰਾਸ਼ਟਰਪਤੀ ਦੀ ਐਕਸਪੋਰਟ ਕਾਉਂਸਿਲ ਵਜੋਂ ਕੀਤਾ ਨਿਯੁਕਤ। US ਪ੍ਰੈਜ਼ੀਡੈਂਟ ਜੋ ਬਾਈਡਨ ਨੇ ਭਾਰਤੀ ਅਮਰੀਕੀ ਮੂਲ ਦੀ ਸ਼ਮੀਨਾ ਸਿੰਘ ਨੂੰ ਰਾਸ਼ਟਰਪਤੀ ਦੀ ਐਕਸਪੋਰਟ ਕਾਉਂਸਿਲ ਲਈ ਨਿਯੁਕਤ ਕਰਨ ਦਾ ਐਲਾਨ ਕੀਤਾ ਹੈ। ਸ਼ਮੀਨਾ ਸਿੰਘ ਕਾਉਂਸਿਲ ਅੰਤਰਰਾਸ਼ਟਰੀ ਵਪਾਰ 'ਤੇ ਇੱਕ ਪ੍ਰਮੁੱਖ ਰਾਸ਼ਟਰੀ ਸਲਾਹਕਾਰ ਦੇ ਰੂਪ ਵਿੱਚ ਕੰਮ ਕਰਦੀ ਹੈ। ਸਿੰਘ ਮਾਸਟਰ ਕਾਰਡ ਸੈਂਟਰ ਵੇ ਫੋਰ ਇਨਕਲੂਸਿਵ ਗਰੋਥ ਸੰਸਥਾਪਕ ਅਤੇ ਚੇਅਰ ਹੈ। ਇਸ ਸੰਬੰਧ ਵਿੱਚ ਉਸ ਨੇ ਕਿਹਾ ਕਿ ਉਹ ਇਸ ਸਭਾ ਵਿੱਚ ਸ਼ਾਮਲ ਹੋ ਕੇ ਮਾਣ ਮਹਿਸੂਸ ਕਰ ਰਹੀ ਹੈ। ਦ ਵਾਈਟ ਹਾਊਸ ਵੱਲੋਂ 14 ਜੁਲਾਈ ਨੂੰ ਜਾਰੀ ਕੀਤੇ ਗਏ ਇੱਕ ਬਿਆਨ ਵਿੱਚ ਕਿਹਾ ਗਿਆ ਹੈ ਕਿ ਬਾਈਡਨ ਨੇ ਸਿੰਘ ਨੂੰ ਇੱਕ ਮਹੱਤਵਪੂਰਨ ਭੂਮਿਕਾ ਲਈ ਨਿਯੁਕਤ ਕਰਨ ਦੀ ਘੋਸ਼ਣਾ ਕੀਤੀ ਹੈ। ਸਿੰਘ ਮਾਸਟਰ ਕਾਰਡ ਦੀ ਪ੍ਰਬੰਧਕੀ ਕਮੇਟੀ ਦੇ ਮੈਂਬਰ ਵੀ ਹੈ। ਬਾਈਡਨ ਪ੍ਰਸ਼ੰਸਕ ਵਿੱਚ ਵੱਡੀ ਗਿਣਤੀ ਵਿੱਚ ਭਾਰਤੀ ਅਮਰੀਕੀ ਭਾਈਚਾਰੇ ਦੇ ਲੋਕ ਕੰਮ ਕਰਦੇ ਹਨ, ਜਿਸ ਵਿੱਚ ਸਿੰਘ ਵੀ ਹੁਣ ਉਹਨਾਂ ਵਿੱਚ ਸ਼ਾਮਲ ਹੋ ਗਈ ਹੈ। ਬਾਈਡਨ ਪ੍ਰਸ਼ੰਸਕ 'ਚ ਅਹਿਮ ਅਹੁਦਿਆਂ ਅਤੇ ਕੰਮ ਕਰਨ ਵਾਲੇ ਪ੍ਰਬੰਧ
ਭਾਰਤੀ ਅਮਰੀਕੀਆਂ ਦੀ ਗਿਣਤੀ 150 ਤੋਂ ਵੱਧ ਹੈ। ਲੋ ਵੱਧਦੇ ਹਾਂ ਅਗਲੀ ਖਬਰ ਤੇ। ਪ੍ਰੀਤ ਗਿੱਲ ਤੇ ਸਕਾਟਿਸ਼ ਲੇਬਰ ਪ੍ਰਮੁੱਖ ਅੰਤ ਸਰਵਰ ਵੱਲੋਂ ਸਿੱਖ ਭਾਈਚਾਰੇ ਨਾਲ ਸੰਵਾਦ। ਲੇਬਰ ਪਾਰਟੀ ਵੱਲੋਂ ਆਪਣੀਆਂ ਗਤੀਵਿਧੀਆਂ ਵਿੱਚ ਤੇਜ਼ੀ ਲਿਆਉਂਦਿਆਂ ਸਕਾਟਲੈਂਡ ਦੇ ਵੱਖ ਵੱਖ ਭਾਈਚਾਰਿਆਂ ਨਾਲ ਮਿਲਣੀਆਂ ਦੇ ਦੌਰ ਆਰੰਭਿਆ ਹੋਇਆ ਹੈ। ਇਸ ਲੜੀ ਤਹਿਤ ਲੇਬਰ ਪਾਰਟੀ ਦੀ ਸ਼ੈਡੋ ਸੈਕਟਰੀ ਫੋਰ ਇੰਟਰਨੈਸ਼ਨਲ ਡਿਵੈਲਪਮੈਂਟ ਪ੍ਰੀਤ ਗਿੱਲ ਤੇ ਸਕਾਟਿਸ਼ ਲੇਬਰ ਪਾਰਟੀ ਪ੍ਰਧਾਨ ਅੰਤ ਸਰਵਰ ਵੱਲੋਂ ਗਲਾਸਗੋ ਸਥਿਤ ਸਿੱਖ ਭਾਈਚਾਰੇ ਵਿੱਚ ਸੰਵਾਦ ਰਚਾਇਆ ਗਿਆ। ਪ੍ਰੀਤ ਗਿੱਲ ਦੇ ਅੰਤ ਸਰਵਰ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਣ ਉਪਰੰਤ ਕਾਨਫਰੰਸ ਹਾਲ ਵਿੱਚ ਭਾਈਚਾਰੇ ਦੇ ਲੋਕਾਂ ਨਾਲ ਮੁਲਾਕਾਤ ਕੀਤੀ ਗਈ। ਸਮਾਗਮ ਦੀ ਸ਼ੁਰੂਆਤ ਗੁਰਸਿੰਦਰ ਕੌਰ ਪੰਡਾਲ ਵੱਲੋਂ ਸਵਾਗਤੀ ਸ਼ਬਦਾਂ ਨਾਲ ਹੋਈ। ਇਸ ਉਪਰੰਤ ਸਕਾਟਿਸ਼ ਲੇਬਰ ਪ੍ਰਧਾਨ ਅੰਤ ਸਰਵਰ ਨੇ ਆਪਣੀ ਪਾਰਟੀ ਦੀਆਂ ਨੀਤੀਆਂ ਬਾਰੇ ਬੋਲਦਿਆਂ ਭਾਈਚਾਰੇ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਸਰਗਰਮ ਸਿਆਸਤ ਨਾਲ ਹਿੱਸਾ ਲੈਣ ਲਈ ਪ੍ਰੇਰਿਤ ਕਰਨ। ਪ੍ਰੀਤ ਗਿੱਲ ਨੇ ਬੋਲਦਿਆਂ ਕਿਹਾ ਕਿ ਸਾਡੇ ਮਾਪਿਆਂ ਨੂੰ ਸਾਡੇ ਸਰਬੱਤ ਦੇ ਭਲੇ ਦਾ ਹੀ ਪਾਠ ਪੜਾਇਆ ਹੈ। ਲੇਬਰ ਪਾਰਟੀ ਨਾਲ ਜੁੜ ਕੇ ਉਹ ਸੋਚ ਵਿਸ਼ਵ ਪੱਧਰ 'ਤੇ ਲਾਗੂ ਕਰਨ ਵਿੱਚ ਆਪਣੇ ਵੱਲੋਂ ਨਿਮਾਣੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੋ ਵੱਧਦੇ ਹਾਂ ਅਗਲੀ ਖਬਰ 'ਤੇ। ਇਟਲੀ ਦੇ ਉੱਘੇ ਸਮਾਜ ਸੇਵਕ ਪੋਲੀਟੀਸ਼ੀਅਨ ਜਸਵੰਤ ਸਿੰਘ ਲਹਿਰਾ ਦਾ ਵਿਸ਼ੇਸ਼ ਸਨਮਾਨ। ਵਿਦੇਸ਼ਾਂ 'ਚ ਆ ਕੇ ਆਪਣੇ ਆਪ ਨੂੰ ਸਥਾਪਿਤ ਕਰਨਾ ਪਰਦੇਸੀਆਂ ਲਈ ਸਭ ਤੋਂ ਵੱਡੀ ਚੁਣੌਤੀ ਹੁੰਦੀ ਹੈ। ਇਹ ਚੁਣੌਤੀ ਉਹੀ ਲੋਕ ਕਬੂਲ ਕਰਦੇ ਹਨ ਜਿਨ੍ਹਾਂ ਇਤਿਹਾਸ 'ਚ ਨਵੀਆਂ ਪੈੜਾਂ ਪਾਉਣੀਆਂ ਹੋਣ। ਉਹਨਾਂ 'ਚੋਂ ਇੱਕ ਹਨ ਜਸਵੰਤ ਸਿੰਘ ਲਹਿਰਾ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਜੋ ਪਿਛਲੇ ਕਈ ਸਾਲਾਂ ਤੋਂ ਪਾਰਟੀ ਵਿੱਚ ਸੇਵਾਵਾਂ ਕਰ ਰਹੇ ਹਨ। ਸ਼੍ਰੋਮਣੀ ਅਕਾਲੀ ਦਲ ਦੀਆਂ ਸੇਵਾਵਾਂ ਦੇ ਨਾਲ ਨਾਲ ਸਮਾਜ ਸੇਵਾ ਵਿੱਚ ਵੀ ਅੱਗੇ ਹੋ ਕੇ ਸੇਵਾ ਕਰਦੇ ਹਨ ਅਤੇ ਕਈ ਸਾਲਾਂ ਤੋਂ ਭਾਰਤੀ ਭਾਈਚਾਰੇ ਨੂੰ ਖੇਡਾਂ ਨਾਲ ਜੋੜਨ ਲਈ ਵੱਡਾ ਸਹਿਯੋਗ ਕਰ ਰਹੇ ਹਨ। ਇਟਲੀ ਵਿੱਚ ਕਰਵਾਏ ਜਾਂਦੇ ਵੱਡੇ ਖੇਡ ਮੇਲੇ, ਕਬੱਡੀ ਫੁੱਟਬਾਲ ਟੂਰਨਾਮੈਂਟ ਕਰਵਾਉਣ ਵਿੱਚ ਇਹਨਾਂ ਦਾ ਸਹਿਯੋਗ ਕਰਦੇ ਹਨ। ਲਵਾਦੇ ਹਾਂ ਅਗਲੀ ਖਬਰ 'ਤੇ। ਜਾਕੋ ਰਾਖੇ ਸਾਈਆਂ, 2 ਮਹੀਨੇ ਤੋਂ ਵੱਧ ਸਮਾਂ ਸਮੁੰਦਰ 'ਚ ਫਸਿਆ ਰਿਹਾ ਸ਼ਖਸ, ਇੰਜ ਬਚੀ ਜਾਂ, ਜੇਕਰ ਜਿਉਣ ਦਾ ਜਜ਼ਬਾ ਹੋਵੇ ਤਾਂ ਮੁਸ਼ਕਲਾਂ ਹਾਲਾਤ ਨੂੰ ਵੀ ਹਰਾਇਆ ਜਾ ਸਕਦਾ ਹੈ। ਇਸ ਤਰ੍ਹਾਂ ਦਾ ਇੱਕ ਮਾਮਲਾ ਆਸਟ੍ਰੇਲੀਆ ਤੋਂ ਸਾਹਮਣੇ ਆਇਆ ਹੈ। ਇੱਥੇ ਸਿਡਨੀ ਨਿਵਾਸੀ ਟਿਮ ਸ਼ੈਡੋਕ ਅਤੇ ਉਸਦੇ ਪਾਲਤੂ ਕੁੱਤੇ ਬੈਲਾ ਦਾ ਰੈਸਕਿਊ ਕੀਤਾ ਗਿਆ, ਜੋ ਲਗਭਗ 2 ਮਹੀਨਿਆਂ ਤੋਂ ਵੱਧ ਸਮੇਂ ਦਾ ਪ੍ਰਸ਼ਾਂਤ ਮਹਾਂਸਾਗਰ ਵਿੱਚ ਫਸੇ ਹੋਏ ਸਨ। ਰਿਪੋਰਟਰਾਂ ਮੁਤਾਬਕ ਸ਼ੈਡੋਕ ਆਪਣੇ ਕੁੱਤੇ ਨਾਲ ਫ੍ਰੈਂਚ ਪੋਲੀਨੇਸ਼ੀਆ ਜਾ ਰਹੇ ਸੀ, ਪਰ ਤੂਫਾਨ 'ਚ ਉਹਨਾਂ ਦੀ ਕਿਸ਼ਤੀ ਨੁਕਸਾਨੀ ਗਈ, ਜਿਸ ਕਾਰਨ ਉਹ ਦੋਵੇਂ ਫਸ ਗਏ। ਇਸ ਤੋਂ ਬਾਅਦ ਦੋਵੇਂ ਕੱਚੀਆਂ ਮੱਛੀਆਂ ਖਾ ਕੇ ਆਪਣਾ ਮੀਂਹ ਦਾ ਪਾਣੀ ਪੀ ਕੇ ਜਿੰਦਾ ਰਹੇ। ਫਿਲਹਾਲ ਡਾਕਟਰਾਂ ਦਾ ਕਹਿਣਾ ਹੈ ਕਿ ਦੋਵੇਂ ਸਿਹਤਮੰਦ ਹਨ। ਰਿਪੋਰਟਰਾਂ ਅਨੁਸਾਰ 51 ਸਾਲਾਂ ਸ਼ੈਡੋਕ ਆਪਣੇ ਕੁੱਤੇ ਨਾਲ ਅਪ੍ਰੈਲ ਵਿੱਚ ਮੈਕਸੀਕੋ ਤੋਂ 6,000 ਕਿਲੋਮੀਟਰ ਤੋਂ ਵੱਧ ਦਾ ਸਫ਼ਰ ਤੈਅ ਕਰਨ ਲਈ ਫ੍ਰੈਂਚ ਪੋਲੀਨੇਸ਼ੀਆ ਵੱਲ ਰਵਾਨਾ ਹੋਇਆ ਸੀ। ਹਾਲਾਂਕਿ ਕੁਝ ਹਫ਼ਤਿਆਂ ਬਾਅਦ ਉਹਨਾਂ ਦੀ ਕਿਸ਼ਤੀ ਤੂਫਾਨ ਦੀ ਚਪੇਟ ਵਿੱਚ ਆ ਗਈ, ਜਿਸ ਨਾਲ ਕਿਸ਼ਤੀ ਦੇ ਇਲੈਕਟ੍ਰੋਨਿਕਸ ਬੰਦ ਹੋ ਗਏ ਅਤੇ ਦੋਵੇਂ ਮਹਾਂਸਾਗਰ ਵਿੱਚ ਫਸ ਗਏ। ਦ ਗਾਰਡੀਅਨ ਨੂੰ ਦੱਸਿਆ ਕਿ 12 ਜੁਲਾਈ ਨੂੰ ਮੈਕਸੀਕਨ ਫਿਸ਼ਿੰਗ ਟ੍ਰੋਲਰ ਦੀ ਨਿਗਰਾਨੀ ਕਰਨ ਵਾਲੇ ਹੈਲੀਕਾਪਟਰ ਨੇ ਉਹਨਾਂ ਨੂੰ ਦੇਖਿਆ, ਜਿਸ ਤੋਂ ਬਾਅਦ ਉਹਨਾਂ ਨੂੰ ਬਚਾਇਆ ਗਿਆ। ਲਵਾਦੇ ਹਾਂ ਅਗਲੀ ਖਬਰ। ਜਰਮਨੀ ਵੱਲੋਂ ਚੀਨੀ ਉਤਪਾਦਾਂ 'ਤੇ ਨਿਰਭਰਤਾ ਘੱਟ ਕਰਨ ਦੇ ਨਿਰਦੇਸ਼ ਤੋਂ ਭੜਕਿਆ ਚੀਨ। ਚੀਨ ਨੇ ਜਰਮਨੀ ਦੇ ਉਸ ਸੱਦੇ ਦੀ ਨਿੰਦਾ ਕੀਤੀ, ਜਿਸ 'ਚ ਚੀਨੀ ਉਤਪਾਦਾਂ 'ਤੇ ਨਿਰਭਰਤਾ ਘੱਟ ਕਰਨ ਲਈ ਕਿਹਾ ਗਿਆ। ਚੀਨੀ ਵਿਦੇਸ਼ ਮੰਤਰਾਲਾ ਦੇ ਬੁਲਾਰੇ ਵਾਂਗ ਬੈਨਬਿਨ ਨੇ ਕਿਹਾ ਕਿ ਜਰਮਨ ਸਰਕਾਰ ਦੇ ਇਸ ਤਰ੍ਹਾਂ ਦੀ ਨੀਤੀ ਵਿਸ਼ਵ 'ਚ ਸਿਰਫ ਆਪਸੀ ਦੂਰੀ ਹੀ ਵਧਾਏਗੀ। ਵਾਂਗ ਨੇ ਕਿਹਾ ਕਿ ਸਾਡਾ ਮੰਨਣਾ ਹੈ ਕਿ ਜੋਖਮ ਘੱਟ ਕਰਨ ਅਤੇ ਨਿਰਭਰਤਾ ਘੱਟ ਕਰਨ ਦੇ ਨਾਂ 'ਤੇ ਕੰਪੀਟੀਸ਼ਨ ਅਤੇ ਪੈਟਰੋਨੇਜ 'ਚ ਜੋਖਮ ਪੈਦਾ ਕਰੇਗੇ। ਜਰਮਨੀ ਯੂਰਪ ਦੀ ਸਭ ਤੋਂ ਵੱਡੀ
ਅਰਥਵਿਵਸਥਾ ਹੈ ਅਤੇ ਉਸ ਦੀ ਰਾਜਨੀਤੀ ਚੀਨ ਦੇ ਨਾਲ ਮਜ਼ਬੂਤ ਵਪਾਰਕ ਸੰਬੰਧਾਂ ਸੰਤੁਲਿਤ ਕਰਨ ਦੀ ਹੈ, ਜੋ ਹਾਲ ਹੀ 2 ਸਾਲਾਂ 'ਚ ਉਸ ਦਾ ਸਭ ਤੋਂ ਵੱਡਾ ਸਿੰਗਲ ਵਪਾਰਕ ਹਿੱਸੇਦਾਰ ਰਿਹਾ ਹੈ। ਜਰਮਨ ਕੈਂਸਲਰ ਓਲਫ ਸਕੋਲਸ ਦੀ ਕੈਬਨਿਟ ਵੱਲੋਂ ਜਾਰੀ 64 ਪੇਜਿਸ ਦਾ ਦਸਤਾਵੇਜ਼ ਜਰਮਨੀ ਦੀ ਪਹਿਲੀ ਰਾਸ਼ਟਰੀ ਸੁਰੱਖਿਆ ਰਾਜਨੀਤੀ ਦੇ ਆਧਾਰ ਹੈ, ਜਿਸ ਨੂੰ 1 ਮਹੀਨੇ ਪਹਿਲਾਂ ਜਾਰੀ ਕੀਤਾ ਗਿਆ। ਜਰਮਨੀ ਭਾਰਤੀ ਭਾਈਚਾਰੇ ਨੇ ਬਚੀ ਅਰਿਹਾ ਦੀ ਦੇਸ਼ ਵਾਪਸੀ ਦੀ ਮੰਗ ਲੈ ਕੇ ਕੀਤਾ ਪੀਸਫੁੱਲ ਡੈਮੋਨਸਟ੍ਰੇਸ਼ਨ। ਜਰਮਨੀ ਵਿੱਚ ਪ੍ਰਵਾਸੀ ਭਾਰਤੀ ਭਾਈਚਾਰੇ ਦੇ ਮੈਂਬਰਾਂ ਨੇ ਫੋਸਟਰ ਕੇਅਰ ਨੂੰ ਬਰਲਿਨ ਵਿੱਚ ਰਹਿ ਰਹੇ 2 ਸਾਲ ਦੇ ਅਰਿਹਾ ਸ਼ਾਹ ਨੂੰ ਭਾਰਤ ਵਾਪਸ ਭੇਜਣ ਦੀ ਮੰਗ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕੀਤਾ। ਜਰਮਨੀ ਦੇ ਫਰੈਂਕਫਰਟ ਸ਼ਹਿਰ ਵਿੱਚ ਕਰੀਬ 150 ਤੋਂ 200 ਭਾਰਤੀ ਪੀਸਫੁੱਲ ਡੈਮੋਨਸਟ੍ਰੇਸ਼ਨ ਵਿਰੁੱਧ ਪ੍ਰਦਰਸ਼ਨ ਕਰਨ ਲਈ ਇਕੱਠੇ ਹੋਏ। ਇਸ ਦੇ ਨਾਲ ਹੀ ਭਾਰਤੀ ਭਾਈਚਾਰੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਹ ਅਪੀਲ ਕੀਤੀ ਕਿ ਉਹ 2 ਸਾਲ ਦਾ ਅਰਿਹਾ ਸ਼ਾਹ ਨੂੰ ਉਸ ਦੇ ਭਾਰਤੀ ਮਾਤਾ ਪਿਤਾ ਨਾਲ ਮਿਲਾਉਣ ਵਿੱਚ ਮਦਦ ਕਰਨ। ਪ੍ਰਦਰਸ਼ਨਕਾਰੀ ਭਾਰਤੀ ਰਾਸ਼ਟਰੀ ਝੰਡਾ ਲਹਿਰਾ ਰਹੇ ਸਨ ਅਤੇ ਉਹਨਾਂ ਨੇ ਤਖ਼ਤੀਆਂ ਫੜਿਆ ਹੋਇਆ ਸਨ। ਮੋਦੀ ਜੀ ਅਰਿਹਾ ਨੂੰ ਬਚਾਓ ਅਤੇ ਅਰਿਹਾ ਭਾਰਤੀ ਹੈ। ਲਵਾਦੇ ਹਾਂ ਅਗਲੀ ਖਬਰ 'ਤੇ। ਮਾਣ ਦੀ ਗੱਲ ਹੈ, ਸਿੰਗਾਪੁਰ 'ਚ ਭਾਰਤੀ ਮੂਲ ਦੇ 3 ਵਿਅਕਤੀ ਸੰਸਦ ਸਨ ਨੋਮੀਨੇਟਿਡ ਮੈਂਬਰ ਵਜੋਂ ਨਿਯੁਕਤ। ਸਿੰਗਾਪੁਰ ਵਿੱਚ ਰਹਿ ਰਹੇ 3 ਭਾਰਤੀ ਮੂਲ ਦੇ ਵਿਅਕਤੀਆਂ ਸਮੇਤ 9 ਵਿਅਕਤੀਆਂ ਨੂੰ ਸੰਸਦ ਦੇ ਨੋਮੀਨੇਟਿਡ ਮੈਂਬਰ ਵਜੋਂ ਨਿਯੁਕਤ ਕੀਤਾ ਜਾਵੇਗਾ ਅਤੇ ਅਗਲੇ ਮਹੀਨੇ ਉਹਨਾਂ ਨੂੰ ਅਹੁਦੇ ਦੇ ਸਹੁੰ ਚੁਕਾਇਆ ਜਾਵੇਗਾ। ਸਿੰਗਾਪੁਰ ਇੰਡੀਅਨ ਚੈਂਬਰ ਆਫ ਕਮਰਸ ਐਂਡ ਇੰਡਸਟਰੀ ਦੇ ਪ੍ਰਧਾਨ ਅਤੇ ਕੌਂਸਲ ਮੈਂਬਰ ਆਫ ਸਿੰਗਾਪੁਰ ਬਿਜ਼ਨਸ ਫੈਡਰੇਸ਼ਨ ਨੀਲ ਪਰੇਖ, ਨਿਮਲ ਰਾਜਨੀਕੰਥ, ਚੰਦਰਸ ਉਸ਼ਾ ਰਾਣੀ ਕੋ ਫਾਊਂਡਰ ਆਫ ਪਰੂਰਲ ਆਰਟ ਮੈਗਜ਼ੀਨ ਅਤੇ ਕੋਰਸ ਕੋਆਰਡੀਨੇਟਰ ਆਫ ਨਾਨਯੰਗ ਬਿਜ਼ਨਸ ਸਕੂਲ ਅਤੇ ਲੋਅਰ ਸਟੇਟ ਜੋਸ਼ੂਆ ਥੋਮਸ ਉਹਨਾਂ ਲੋਕਾਂ ਵਿੱਚ ਸ਼ਾਮਲ ਹਨ ਜਿਨ੍ਹਾਂ ਦੇ ਸੰਸਦ ਦੇ ਨੋਮੀਨੇਟਿਡ ਮੈਂਬਰ ਵਜੋਂ ਨਿਯੁਕਤੀ ਦਾ ਐਲਾਨ ਸੋਮਵਾਰ ਨੂੰ ਕੀਤਾ ਗਿਆ।